याद आंदा जदाला, याद आंदा मैं क्या? नहीं याद नहीं आंदा, भुलदा ही नहीं। अच्छा। याद आना होंदा ना, जब अज याद आया फिर अगले पाख आ गया, यह भुलदा ही नहीं। याद कदा होना, पिंड भुलिया ही नहीं मुड़ के। रात नूं खाब ची उठे समी जाने ते जरूर पुछिए ना। अच्छा जी, इत्थे ही है पाकिस्तान दा नीं पता। जिन्ना चिर जान विच है ना उन्ना चिर ओह नहीं भुलदा। उन्हें डोली चढ़दियां मारियां हीर टिकां, मैनू लै चले बाबला लै चले वे, इथों जान ते मेरा नहीं दिल करदा, धक्को धक्की बाबल मैनू लै चले वे। वाह वाह, ये जान आंदी है पई। हाँ जी, मतलब चारे कनिया देख लै हैन खाली, असी नाल नहीं कुछ लै चले वे। ते घड़ी बहस नहीं कीतियां रज गल्लां, डोली चक कहार ने लै चले वे, ओड़े अर्थी चुकदे ने, मरे दी अर्थी चुकी दी है ना। उन्हें घड़ी बहस नहीं कीतियां रज गल्लां, डोली चक कहार ने लै चले वे, मैनू रख लै अज दी रात बाबल, तेथों होर नहीं कुछ लै चले वे, तेरा आखिया कदे ना मोड़ दी सां। ओ समय बाबल किथे गए चले वे, जिहड़े नाल ख्याल दे पालदा सां, खाने सब अमीर दे तह चले वे। अरे फला रे मौला मेरा, जिहदी कुदरत ते खेल न्यारे, पिछलियां सफा लेटी जांदा अगे नवियां पे होर खिलारे, आश कला दे विरले विरले ते शरा वाले ने बाले, इश्क शरा दा वैर कदीमी, ये डूंगियां गल्लां ने, इश्क शरा दा वैर कदीमी, शरा वाले आशक ने मारे। एन लहक मंसूर दी तुहानू मैं गल सुनाना, तू सुनियो समझण वाले, लोग पयांदे मंसूर नू, ओ भैन तेरी नित रहिंदी ए बाहरे, मंसूर पयांदा भैन नू, भैन तू बाहर ना जाई, मत कोई शरा वाला सुन के मारे, ये शरा दी भैन नू या शरा लै गई। ਅੰਗਰੇਜ਼ਾਂ ਦਾ ਰਾਜ ਚੰਗਾ ਸੀ, ਲੋਕ ਕਹਿੰਦੇ ਨੇ ਅਸੀਂ ਇਹਨਾਂ ਦੇ ਥੱਲੇ ਹਾਂ, ਉਂਝ ਉਹਨਾਂ ਦੇ ਅਸੂਲ ਚੰਗੇ ਹਨ। ਅਸੀਂ ਤਾਂ ਪੂਰੇ ਬੇਈਮਾਨ ਹਾਂ, ਉਹਨਾਂ ਦਾ ਰਾਜ ਕੀਤਾ ਨਿੱਥਰ ਕੇ, ਸਾਡੇ ਜਿੰਨੇ ਹਨ ਪਿਛਲੇ, ਇਹ ਮਾਂ ਹੀ ਆਵੇ ਲੜ ਲੜ ਮਰ ਗਏ। ਅੰਗਰੇਜ਼ਾਂ ਨੇ ਨਹਿਰਾਂ ਕੱਢੀਆਂ, ਪਿੰਡ ਚੋਂ ਹੀ ਲੈਣਾ ਕੱਢੀਆਂ, ਇਹ ਤਾਂ ਮਰ ਕੇ ਲੜ ਕੇ ਹੀ, ਇਹਨਾਂ ਇਹਨਾਂ ਦੇਸ਼ ਦਾ ਕੱਖ ਨਹੀਂ ਕੀਤਾ। ਉਹ ਵੱਡੀ ਨਹਿਰ ਪਾਕਿਸਤਾਨ 'ਚ ਮੁਲਤਾਨ ਮੁਲਖ ਬਾਹਰ ਉਹ ਸਾਰੀ ਬਾਤ ਹੋਈ, ਨਹਿਰਾਂ ਕੱਢੀਆਂ, ਸੜਕਾਂ ਕੱਢੀਆਂ, ਪੂਰੀ ਹਿੰਦੁਸਤਾਨ ਦੇ ਵਿੱਚੋਂ ਦੀ ਵੱਡੀ ਸੜਕ ਕੱਢੀ, ਇਹਨਾਂ ਕੀ ਕੀਤਾ ਹੈ। ਜਦਾਲਾ ਆਉਂਦਾ ਵੀ ਸੁਪਨੇ 'ਚ, ਜਦਾਲਾ ਕਹਿੰਦੇ ਆਉਂਦਾ ਸੁਪਨੇ 'ਚ, ਜਦਾਲਾ ਸੁਪਨਾ ਹੀ ਨਹੀਂ, ਯਾਦ ਆਉਂਦਾ ਭੁੱਲਦਾ ਹੀ ਨਹੀਂ। ਰਹੀ ਦੇ ਜਦਾਲੇ 'ਤੇ, ਨਾ ਗਲੀਆਂ ਮੁੱਕਦੀਆਂ ਨੇ ਨਾ ਬਾਜ਼ਾਰ ਮੁੱਕਦਾ, ਉੱਥੇ ਰਹੀ ਜਾ। ਅੱਛਾ, ਇਹ ਤਾਂ ਮੁੱਕਣੀ ਗੱਲ ਹੋ ਰਹੀ, ਜਦੋਂ ਦਮ ਨਿਕਲ ਜਾਣੇ ਨੇ। ਬਿਲਕੁਲ, ਜਿੰਨੀ ਦੁਨੀਆਂ ਉਦੋਂ ਇਹੀ ਤਰਸ ਕੇ ਮਰ ਗਈ ਹੈ ਇੱਕ ਦਿਨ ਦੇਖਣ ਵਾਸਤੇ। ਜਦਾਲਾ ਤਾਂ ਜਾਪਦਾ ਉਸੇ ਤਰ੍ਹਾਂ ਗਰਦਾਰ ਖਿੜੀ ਹੋਈ, ਉੱਠਣ ਬੰਦਾ ਕੋਈ ਨਹੀਂ, ਉਸ ਵਕਤ ਤੇ ਉੱਠੇ ਹੀ ਨਹੀਂ ਨਾ। ਹਾਂਜੀ ਹਾਂਜੀ, ਸਾਨੂੰ ਉਹ ਗਰਦਾਰ ਉਹ ਹੀ ਲੱਭਦੀ ਹੈ ਨਾ। ਜੇ ਸਾਨੂੰ ਭੈੜਾ ਹੋਏਗਾ ਲੱਭੇ ਤੇ ਫਿਰ ਸਾਨੂੰ ਭੁੱਲ ਜਾਏ, ਭੁੱਲ ਨਹੀਂ ਸਕਦਾ। ਕਸੂਰ ਛੱਡ ਦੇ, ਅੱਖਾਂ ਬੰਦ ਛੱਡੇ ਤਾਂ ਵੀ ਪਿੰਡ ਤੁਰ ਜਾਂਗੇ। ਕਸੂਰ ਜਾ ਕੇ ਛੱਡ ਦੇਵੇ, ਅੱਖਾਂ ਬੰਦ ਦੇਵੇ। ਅੱਛਾ, ਅੱਖਾਂ ਮੀਟ ਛੱਡਾ ਤਾਂ ਵੀ ਲੱਭਦਾ। ਮੈਂ ਨਾ ਕਿਹੜਾ ਬੰਦਾ ਜਦਾਲੇ ਦੀਆਂ ਗੱਲਾਂ ਕਰੇ ਮੇਰੇ ਨਾਲ, ਮੈਨੂੰ ਲੱਭਦਾ ਹੀ ਕੋਈ ਨਹੀਂ। ਮਿੱਟੀ ਦਾ ਪੁਤਲਾ ਮਿੱਟੀ ਨੂੰ ਰੋਂਦਾ, ਘੁੰਮ ਗਏ ਕਰਾਂ ਦੇ ਬਾਰਨੀ, ਚਿੜੀਆਂ ਨੂੰ ਆਖੋ ਉੱਡ ਕੇ ਹੀ ਆ ਜੋ ਇੱਕ ਵਾਰ ਨਹੀਂ। ਮਿੱਟੀ ਦਾ ਪੁਤਲਾ ਮਿੱਟੀ ਨੂੰ ਰੋਂਦਾ, ਗੁੰਮ ਗਏ ਕਰਾਂ ਦੇ ਬਾਰ ਨਹੀਂ।
गलियां दे उत्ते पिंडां दे नक्शे ताय उकरे पए ने ओ पिपलां दी छावे ओ तियां दे मेले टुट गईयां वंगां दे टुकड़े पए ने ए तूड़ा दी कलगी नू मथे ते लाके ला दे मसरवाला पार नी। फिर डेरे किथे आए तुसी डेरे डेरे अगे किथे आए डेरे असी आए आ जा हवे ओ कोठे काठे हन असी उठे आ हवे ना कोठियां च वड़ गए ते रात कोठे सुते रोटी खानी सी ओ थले उतर के देखिया एक चाठी च चार पे आया अच्छा ओ दो फाड़िया मरिया तीन लईया ते रोटी खा ली डेरे रोटी आई नी। किन्ने दिन रहे डेरे किन्ने दिन रहे डेरे डेरे बाबे नानक कहंदे किन्ने दिन रहे इको देनी इको दिन रहे सवेरे गड्डी आई अमृतसर तुर गए अच्छा अमृतसर फिर गड्डी चढ़ी गां तुर गए फिर दे जाए फिर तुर गए उधरों पतके फिर इत बटाले दे कोल सतकोया पिंड फिर इत आ गए। अच्छा कच्ची अलाटमेंट कित्थे होई तुहानू कच्ची कितें भी ना घूमते रहे सानू जे देनी होंदी तो पिछली कदम खोंदे सानू नहीं अलाट होई। अच्छा ना हवाई की थी है ना कोई डंगर ही लिया। इस पिंड कदों पहुंचे तुसी इस पिंड सन पंजाह च तीन साल घूमते रहे सन पंजाह अलाट होई है सन पंजाह च आ गए हाँ इत्थे पक्की लाट होई तुहानू ये पसंद आया उदो फिर ये पसंद आया सी इलाका पसंद नहीं सी आया जलंधर गए भी सा अच्छा ते पिंड लो साठों खाने जाना इत्थे अच्छा इत्थे ना पानी ना गल ना बात पसंद कदा आना ही हुंदे कख नहीं इत्थे ते कौन सौंदा ना मार्केट अगे सानू इत्थे सोचिया फिर चुकदे हन इत्थों अच्छा फिर गए अब इत्थे भुखे ही मरदे रहे आ इथे ना पानी ना गल ना बात नहरा पै गई पानी मोटर लग गई बंबिया लग गई डैम ने मुल्ख सवारिया डैम बन गया पानी नेड़े आ गए इथे कौन रहिंदा सी बरानी सी सारी ए की हुंदा सी इथे कहिंदे की हुंदा सी हुंदा की ही छोले अच्छा मसर पखड़ा अच्छा पखड़ा कमाद इथे कख भी नहीं हुंदा खरबूजे टींडे ए खरबूजे हुंदे हन जो बीजने होई जाने हन खूह इथे किसे दा नहीं सी पानी वाला खूह है नहीं किसे दा पानी पिंड वा पीण वालियां खूहियां हन तीन चार अच्छा अच्छा जी लोग लज्जा फल लेनिया खूह चो कढ के डंगरां नूं पानी जाना असी की जे उधर दे खुले पानी च गिजे हो तुहाडे पिंड जिहड़ा जदाला सी उत्थे केड़ी केड़ी फसल हुंदी सी जदाले कहिंदे केड़ी फसल हुंदी सी जदाले सारियां हुंदियां हां उत्थे जिहड़ी बीज सके पानी जिहड़े हन खूहां दे आम ते प्याज झोना नहीं लग सकदा पानी बड़ा हुंदा ते पानी खूह वाह के पानी कढ़दे आ कणक हुंदी सी कमाद हुंदे सन मकई हुंदी सी सुआंकी होनी बाजरे होने चरियां होनियां वो सारे फसल हुंदे हन जेड़ा बीज लैंदा हो जांदा सी उत्थे याद आउंदा जदाला याद आउंदा मैं क्या नहीं याद नहीं आउंदा भुलदा ही नहीं अच्छा याद आउंदा हुंदा ना जद अज याद आया फिर अगले पाक आ गया ਇਹ ਭੁੱਲਦਾ ਹੀ ਨਹੀਂ ਯਾਦ ਕਾਹਦਾ ਹੋਣਾ ਪਿੰਡ ਭੁੱਲਿਆ ਹੀ ਨਹੀਂ ਮੁੜ ਕੇ ਰਾਤ ਨੂੰ ਖਾਬ ਜੀ ਉੱਠੇ ਸਮੀ ਜਾ ਜਦੋਂ ਪੁੱਛੀਏ ਨਾ ਅੱਛਾ ਇੱਥੇ ਹੀ ਹੈ ਕਿ ਪਾਕਿਸਤਾਨਾਂ ਦਾ ਨਹੀਂ ਇਹ ਜਿੰਨਾ ਚਿਰ ਜਾਨ ਵਿੱਚ ਨਾ ਉਹਨਾਂ ਚਿਰ ਉਹ ਨਹੀਂ ਭੁੱਲਦਾ ਹੁਣ ਬੰਦਾ ਦੋਸਤ ਸਾਡੇ ਰਿਹਾ ਕੋਈ ਨਹੀਂ ਮੇਰਾ ਆਣੀ ਉੱਥੇ ਪਰ ਉਦੋਂ ਦੇ ਜਿਹੜੇ ਹਨ ਉਹ ਜਾਪਦੇ ਨੇ ਪਏ ਉਹ ਐਦਾਂ ਹੀ ਜਾਪਦੇ ਨੇ ਤਾਂ ਕਰਕੇ ਨਹੀਂ ਭੁੱਲਦਾ ਉਹ ਗੁਰਦਿਆਲ ਖਿੜੀ ਸੀ ਉਦੋਂ ਜੇ ਹੁਣ ਵੇਖੀਏ ਤਾਂ ਹੁਣ ਤਾਂ ਖਲੋਤੇ ਨਹੀਂ ਜੀਦ ਕਰਦਾ ਕੱਲ ਪੁੱਛਿਆ ਫਲਾਣਾ ਵੀ ਮਰ ਗਏ ਫਲਾਣਾ ਵੀ ਮਰ ਗਏ ਲੜਿਆ ਜਦਾਲਾ ਹੀ ਗਿਆ ਉੱਥੇ ਪੁਰਾਣੇ ਬੰਦੇ ਪਿੰਡ ਚ ਗੁਰਦੁਆਰੇ ਕਿੰਨੇ ਸਨ
ਗੁਰਦੁਆਰਾ ਕਹਿੰਦੇ ਪਿੰਡ ਚ ਕਿੰਨੇ ਹਨ? ਗੁਰਦੁਆਰੇ ਦੋ ਹਨ, ਮਸੀਤਾਂ ਇੱਕ ਤਾਂ ਪੱਕਾ ਸੀ ਇੱਕ ਕੱਚਾ ਸੀ, ਉਹ ਉੱਥੇ ਦੁਨੀਆਂ ਘੱਟ ਜਾਂਦੀ ਸੀ, ਉਹਦਾ ਕੋਈ ਭਾਈ ਹੋਣਾ ਗੁਰਦੁਆਰਾ ਜਿਹੜਾ ਕੋਈ ਪੜ੍ਹਨ ਪੋਲਾ ਕਰੇ ਜਾਣਾ ਕਿਸੇ ਮੱਥਾ ਟੇਕਣਾ, ਆਮ ਵੱਡਾ ਗੁਰਦੁਆਰਾ ਉਹ ਹੀ ਸੀ। ਅੱਛਾ, ਜਿੱਥੇ ਸਾਰੇ ਲੋਕ ਜਾਂਦੇ ਹਨ। ਮਸੀਤਾਂ ਕਹਿੰਦੇ ਕਿੰਨੀਆਂ ਹਨ? ਮਸੀਤਾਂ ਮਸੀਤਾਂ ਦੋ ਹਨ, ਉਦੋਂ ਉੱਥੇ ਉਦੋਂ ਦੋ ਹੀ ਸਨ। ਅੱਛਾ, ਪਾਕਿਸਤਾਨ ਬਣਨ ਤੋਂ ਬਾਅਦ ਤੁਹਾਨੂੰ ਕੋਈ ਖਾਤਾ ਆਇਆ ਉਧਰੋਂ ਤੁਹਾਡੀ ਯਾਰ ਬੇਲੀ ਦਾ? ਕਹਿੰਦੇ ਨੇ ਖਾਤਾ ਆਇਆ ਕਿਸੇ ਨੂੰ ਪਾਕਿਸਤਾਨ ਜੋ ਬਣਿਆ ਉਦੋਂ ਖਾਤਾ ਆਏ ਨਹੀਂ ਇੱਧਰ ਕੋਈ ਯਾਰ ਬੇਲੀ? ਹਾਂ, ਨਹੀਂ ਪਾਏ ਦੇ। ਅੱਛਾ, ਖਾਤਾ ਆਏ ਨੇ ਉੱਥੋਂ ਆਇਆ ਸੀ ਇੱਕ ਸਾਡੇ ਬਰਵਾਲਾ ਸੀ ਚਿਰਾਗ, ਉਹ ਆਇਆ ਸੀ ਇੱਥੇ। ਅੱਛਾ, ਉਹ ਸਾਨੂੰ ਇਹ ਗੱਲ ਦੱਸੀ ਭਾਈ ਇਸ ਤਰ੍ਹਾਂ ਮਾਲ ਹੋਈ ਹੈ ਨਾ ਸਾਡੇ ਪਿੰਡ, ਤੇ ਤੁਹਾਡੀ 40 ਕਮਾਂ ਜ਼ਮੀਨ ਅਗਲੇ ਪਾਸੇ ਹੋਰ ਨਿਕਲੀ ਹੈ, ਉਹ ਜਿਹੜੀ ਪਿੰਡ ਲਵੇਰਿਆਂ ਦਾ ਸੀ। ਅੱਛਾ, ਉਹਨਾਂ ਸਾਂਭੀ ਸੀ। ਅੱਛਾ, ਉਹ ਦੱਸਿਆ ਵੀ 40 ਕਮਾਂ ਤੁਹਾਡੀ ਕਾਗਜ਼ੀ ਜ਼ਮੀਨ ਉਹ ਤੁਹਾਡੇ ਕੋਲ ਹੀ ਨਹੀਂ, ਨਾ ਤੁਹਾਨੂੰ ਪਤਾ ਹੀ ਸੀ। ਸਾਡਾ ਵੱਡਾ ਕੋਈ ਮਰ ਗਿਆ, ਛੋਟਾ ਰਹਿ ਗਿਆ, ਉਹਨੂੰ ਪਤਾ ਨੀ ਸਾਡੀ ਜ਼ਮੀਨ ਕਿੱਥੇ ਕਿੱਥੇ ਆ। ਅਨਪੜ੍ਹਤਾ ਬੜੀ ਸੀ ਉਦੋਂ, ਉਹ ਸਾਡੇ ਕੋਲ 3 ਮਹੀਨੇ ਲੈ ਗਿਆ ਸੀ। ਅੱਛਾ, ਬਾਅਦ ਵਿੱਚ ਖਾਤਾ ਹੁੰਦਾ ਰਿਹਾ ਉਹਦਾ? ਉਹ ਆਇਆ ਸੀ ਸਾਰਿਆਂ ਲੋਕਾਂ, ਫਿਰ ਉਹਨੂੰ ਇੱਕ ਇੱਕ ਭਰੀ ਕਣਕ ਦਿੱਤੀ, ਕਿਸੇ 100 ਦਿੱਤਾ, ਕਿਸੇ 4 ਦਿੱਤੇ, ਕਿਸੇ ਸ਼ਾਹ ਦੇ ਕੰਮ ਕਰਦੇ ਨੇ ਨਾ, ਉਹਨੂੰ ਖੁਦ ਕੋ 2000 ਰੁਪਈਆ ਬਣਾ ਕੇ ਘੱਲਿਆ ਉਦੋਂ, ਵੀ ਪਿੰਡ ਦਾ ਕੰਮ ਹੀ ਆਏ ਆ। ਤੁਹਾਡੀ ਸਾਰੀ ਜ਼ਮੀਨ ਲੱਭ ਗਈ ਇੱਥੇ? ਫਿਰ 150 ਕਿੱਲਾ ਜ਼ਮੀਨ ਸੀ ਇੱਥੇ, ਕਿੰਨੀ ਮਿਲੀ? ਜਿੰਨੀ ਉੱਥੇ ਪਾਕਿਸਤਾਨ ਜੀ ਇੱਥੇ ਕਿੰਨੀ ਆਈ? ਇੱਥੇ ਸਾਰੀ ਹੁਣ ਗਿਣਤੀ ਦੇ ਨਾਲ 65 ਕਿੱਲੇ ਆਈ। ਅੱਛਾ, 65 ਕਿੱਲੇ 65 ਕਿੱਲੇ ਆਈ ਤੁਹਾਡੀ ਜੀ ਖਤਮ। ਉਹ ਪਤਾ ਕੀ ਆਖਿਆ ਨੇ, ਤੁਹਾਡੀ ਜ਼ਮੀਨ ਉਹਦੇ ਜਦ ਅਸੀਂ ਬੀਜਣੀ ਨਹੀਂ, ਗਰਦੌਰੀ ਨਹੀਂ ਕੀਤੀ, ਉਹਨਾਂ ਕੀਮਤਾਂ ਨਹੀਂ ਪਾਈਆਂ। ਅੱਛਾ, ਸਾਡੀ ਜ਼ਮੀਨ ਇਸ ਵਾਸਤੇ ਘਟਾਤੀ। ਅੱਛਾ, ਬਹੁਤੀ ਜ਼ਮੀਨ ਸੀ, ਆਬਾਦ ਨਹੀਂ ਸੀ ਸਾਡੇ ਕੋਲ ਹੁੰਦੀ, ਕਿ ਉੱਥੇ 10-11 ਖੂਹ ਚਾਹੀਦੇ ਹਨ। ਅੱਛਾ, ਉੱਥੇ ਖੂਹ ਬੰਦਾ ਦੋ ਲਵਾਏ ਸਨ, ਮਾਮਲਾ ਨਹੀਂ ਦਿੰਦੇ ਹੋਣੇ ਨਾ? ਕਹਿੰਦੇ ਜਿਹੜਾ ਮਾਮਲਾ ਸੀ ਤਾਰਿਆ ਜਾਂਦਾ ਉਹ ਨਹੀਂ ਸੀ ਪੈਲੀ ਪੈਂਦੀ ਇੱਧਰ, ਕਹਿੰਦੇ ਜਿਹਦਾ ਮਾਮਲਾ ਨਹੀਂ ਤਾਰਿਆ ਗਿਆ ਉਹ ਨਹੀਂ ਪਈਆਂ, ਜਿਹਦਾ ਮਾਮਲਾ ਤਾਰਦੇ ਹੋ ਉਹ ਪਈਆਂ ਸਾਡੀ ਪੈਲੀ ਖਤਮ ਹੋ ਗਈ। ਅੱਛਾ, ਇਹ ਦੱਸੋ ਪਿੰਡ ਵਾਲੇ ਲੜਦੇ ਵੀ ਆਪਸ ਚ, ਲੜਾਈਆਂ ਪੜਾਈਆਂ ਹੁੰਦੀਆਂ ਸਰ ਪਿੰਡ ਦੀਆਂ? ਉੱਥੇ ਕਹਿੰਦੇ ਲੜਾਈਆਂ ਪੜਾਈਆਂ ਹੁੰਦੀਆਂ ਹਨ, ਪੂਰਾ ਰਸੂਖ ਸੀ, ਲੜਾਈ ਕੋਈ ਨੀ ਹੁੰਦੀ। ਸਾਡੇ ਇੱਕ ਸ਼ਾਹ ਸੀ, ਉਹ ਪੁਲਿਸ ਆਈ ਤੇ ਉਹ ਸ਼ੇਖ ਜੀ ਦਾ ਬੀਤੀ ਕਰਾਈ। ਅੱਛਾ, ਉਹ ਸ਼ੇਖ ਸੀ ਯੋਰ ਵਾਲੇ, 8-10 ਬੰਦੇ ਹਨ, ਉਹ ਸ਼ਾਹ ਦੀ ਜੰਝ ਆਈ, ਉਹਨਾਂ ਫਿਰ ਉਹਨਾਂ ਸ਼ੇਖਾਂ ਨੇ ਉਹਦਾ ਖੱਤਰੀ ਸੀ, ਬੜੇ ਜ਼ੋਰਾਂ ਹੀ ਸੀ, ਉਹ ਬਾਹਰ ਗਿਆ, ਉਹਨੂੰ ਉੱਥੇ ਮਾਰ ਦਿੱਤਾ। ਅੱਛਾ, ਉਹ ਸਾਡੀ ਸਮਾਜ ਹੋਇਆ। ਜਦੋਂ ਮੇਲਾ ਵੇਖਣ ਜਾਂਦੇ ਸੀ ਉੱਥੇ ਲੜਾਈ ਹੁੰਦੀ ਸੀ ਬਾਹਰ ਮੁੰਡਿਆਂ ਦੀ? ਜੋ ਕਹਿੰਦੇ ਮੇਲਾ ਵੇਖਣ ਜਾਂਦੇ ਉਹ ਨਹੀਂ, ਉੱਥੇ ਲੜਾਈਆਂ ਲੋਕ ਕਰਦੇ ਹਨ, ਉੱਥੇ ਮਹਾਂ ਸਾਡੇ ਪਿੰਡ ਦੀਆਂ ਲੜਾਈਆਂ ਨਹੀਂ ਕੀਤੀਆਂ, ਕੋਈ ਮੁੰਡੇ ਨੂੰ ਮੁੱਕੀ ਤੇ ਮਾਰ ਲਏ ਤੇ ਮਾਰ ਹੀ ਲਈ ਸਹੀ, ਹੋਰ ਨਹੀਂ ਕੋਈ ਗੱਲ। ਮਰਿਆ ਕੋਈ ਨਹੀਂ ਬਾਹਰ। ਆਪਸ ਚ ਵਸੇਵ ਕਿਵੇਂ ਦਾ ਸੀ ਮੁਸਲਮਾਨਾਂ ਤੇ ਸਿੱਖਾਂ ਦਾ? ਕਹਿੰਦੇ ਹਨ ਵਸੇਵਾ ਕਿੱਦਾਂ ਸੀ ਮੁਸਲਮਾਨ ਤੇ ਸਿੱਖ ਦਾ, ਆਪਸ ਚ ਕਿੱਦਾਂ ਰਹਿੰਦੇ ਹੋ ਤੁਸੀਂ? ਆਪਸ ਚ ਬੜੇ ਪਿਆਰ ਨਾਲ ਰਹਿੰਦੇ ਹਨ, ਬੜੇ ਚੰਗੇ ਲੋਕ ਸਨ। ਉਹ ਰਾਈ ਜਿਹੜੇ ਹਨ ਅੱਧੇ ਤੇ ਰਾਈ ਸਾਡੇ ਪੈਰੀ ਬਣਦੇ ਹਨ, ਆਪਾਂ ਆਪਣੇ ਮਤਬਲ ਨੂੰ ਲੋਕ ਨਾਲ ਮਿਲ ਕੇ ਰਹਿੰਦੇ ਸਨ, ਇਹਨਾਂ ਦੀ ਪੈਰੀ ਸੀ। ਹੋਰ ਕਿੰਨੇ ਈਸਾਈ ਤੇ ਕਿੰਨੇ ਮੁਸਲਮਾਨ ਇਹਨਾਂ ਦੀ ਪੈਰੀ ਬਣਦੇ ਹਨ, ਇਸ ਕਰਕੇ ਇਹਨਾਂ ਲੋਕਾਂ ਦਾ ਸਾਡੇ ਨਾਲ ਪਿਆਰ ਸੀ। ਉਹਨਾਂ ਲੋਕਾਂ ਦੀ ਜ਼ਮੀਨ ਨਹੀਂ ਸੀ, ਜ਼ਮੀਨ ਸਾਡੇ ਲੋਕਾਂ ਦੀ ਸੀ, ਉਹਨਾਂ ਲੋਕਾਂ ਵਾਹੀਆਂ ਕੀਤੀਆਂ, ਸਾਡੇ ਨਾਲ ਮਿਆਲ ਸੀ ਉਹਨਾਂ ਦਾ। ਜਦੋਂ ਦਿਨ ਤਿਆਰ ਹੁੰਦਾ ਸੀ ਤੇ ਰੋਟੀ ਖਾਂਦੇ ਸੀ ਉੱਥੇ, ਸੁੱਕੀ ਦਿੰਦੇ ਸਨ? ਰੋਟੀ ਖਾਂਦੇ ਹੋ? ਨਹੀਂ, ਰੋਟੀ ਕਿਸੇ ਖਾਣੀ, ਕਿਸੇ ਰਿਸ਼ਤੇਦਾਰ ਦੇ ਜਨਮ ਜਾਣਾ ਮੁਸਲਮਾਨ ਨੇ ਖਾਣਾ, ਉੱਥੇ ਰੋਟੀ ਹਿੰਦੂਆਂ ਦੇ ਘਰ ਪੱਕਣੀ, ਉੱਥੋਂ ਦੀ ਖਾਂਦੇ ਨਹੀਂ ਸਾਂ। ਨਹੀਂ ਕੋਈ ਰੋਟੀ ਪਕਾਉਣੀ ਆਪਣੇ ਸਿੱਖ ਭਰਾ ਪਕਵਾ ਦੇਣੀ, ਕੋਈ ਐਸਾ ਝਗੜਾ ਨਹੀਂ ਜਿਵੇਂ ਝਟਕਾ ਕਰਦੇ ਹੋ ਸਿੱਖ,
ਝਟਕਾ ਕਰਦੇ ਸਨ ਤੇ ਉਹ ਕਰਦੇ ਸਨ ਉਹ ਕਹਿੰਦੇ ਝਟਕਾ ਕਰਦੇ ਹਨ ਜੇ ਆਪੀ ਇਹੀ ਉਹ ਗਾਈ ਹਲਾਲ ਕਰਦੇ ਸਨ ਝਟਕਾ ਸਾਡੇ ਬਿਨ ਨਹੀਂ ਕਰਦੇ ਅੱਛਾ ਕੋਈ ਨਹੀਂ ਕਰਦਾ ਉਹ ਗਾਈ ਨਹੀਂ ਹਲਾਲ ਕਰਦੇ ਮੁਸਲਮਾਨ ਉਹ ਕਰਦੇ ਸਨ ਕੁੱਕੜ ਹੀ ਵੱਢਣੇ ਅੱਛਾ ਜੇਕਰ ਬੱਕਰੇ ਵੱਢਣੇ ਕਸਾਈਆਂ ਵੱਢਣੇ ਇੰਜ ਨਹੀਂ ਕਰਦਾ ਕੋਈ ਝਟਕਾ ਨਹੀਂ ਸੀ ਉੱਥੇ ਝਟਕਾ ਇੱਧਰ ਆ ਕੇ ਸ਼ੁਰੂ ਹੋਇਆ ਰਿਵਾਜ ਨਹੀਂ ਸੀ ਏਦਾਂ ਦਾ ਝਟਕਾ ਨਹੀਂ ਕਰਦਾ ਅੱਛਾ ਠੀਕ ਜੇ ਕੋਈ ਹੋ ਜਾਵੇ ਨਾ ਇਹਦਾ ਫਿਰ ਕਪਾਦਾ ਹੀ ਕੰਮ ਸੀ ਨਾ ਕਰਦਾ ਹੀ ਕੋਈ ਨਹੀਂ ਹਾਂਜੀ ਠੀਕ ਹੈ ਅੱਛਾ ਹੁਣ ਕੋਈ ਸ਼ੇਰ ਸੁਣਾ ਦਿਓ ਕੋਈ ਸ਼ੇਰ ਸੁਣਾ ਇੱਕ ਦੋ ਸ਼ੇਰ ਉਧਰ ਵਾਲੇ ਵਾਪਸ ਨਹੀਂ ਜਦੋਂ ਬੰਦੇ ਦੀ ਜਾਨ ਨਿਕਲਦੀ ਹੈ ਨਾ ਹਾਂਜੀ ਜਾਨ ਵੱਖਰੀ ਚੀਜ਼ ਹੈ ਬੰਦੇ ਦੀ ਜਾਨ ਹੈ ਨਾ ਹਾਂਜੀ ਵਾਰਿਸ ਸ਼ਾਹ ਨੇ ਹੀਰ ਦਾ ਨਾਂ ਰੱਖਿਆ ਉਹਨੇ ਡੋਲੀ ਚੜ੍ਹਦਿਆਂ ਮਾਰੀਆਂ ਹੀਰ ਚਿੱਕਾਂ ਮੈਨੂੰ ਲੈ ਚੱਲੇ ਬਾਬਲਾ ਲੈ ਚੱਲੇ ਵੇ ਇੱਥੋਂ ਜਾਣ ਤੇ ਮੇਰਾ ਨਹੀਂ ਦਿਲ ਕਰਦਾ ਧੱਕੋ ਧੱਕੀ ਬਾਬਲ ਮੈਨੂੰ ਲੈ ਚੱਲੇ ਵੇ ਵਾਹਿਗੁਰੂ ਇਹ ਜਾਨ ਆਉਂਦੀ ਹੈ ਭਾਈ ਹਾਂਜੀ ਕਹਿੰਦਾ ਚਾਰੇ ਕੰਨੀਆਂ ਦੇਖ ਲੈ ਹੈਣ ਖਾਲੀ ਅਸੀਂ ਨਾਲ ਨਹੀਂ ਕੁਝ ਲੈ ਚੱਲੇ ਵੇ ਤੇ ਘੜੀ ਬਹਿਸ ਨਹੀਂ ਕੀਤੀਆਂ ਰੱਜ ਗੱਲਾਂ ਡੋਲੀ ਚੱਕ ਹਾਰ ਨੇ ਲੈ ਚੱਲੇ ਵੇ ਉਹਦੇ ਅਰਥੀ ਚੁੱਕਦੇ ਨੇ ਮਰੇ ਦੀ ਅਰਥੀ ਚੁੱਕੀ ਦੀ ਹੈ ਨਾ ਉਹਦੀ ਘੜੀ ਬਹਿਸ ਨਹੀਂ ਕੀਤੀਆਂ ਰੱਜ ਗੱਲਾਂ ਡੋਲੀ ਚੱਕ ਹਾਰ ਨੇ ਲੈ ਚੱਲੇ ਵੇ ਮੈਨੂੰ ਰੱਖ ਲੈ ਅੱਜ ਦੀ ਰਾਤ ਬਾਬਲ ਤੇਥੋਂ ਹੋਰ ਨਹੀਂ ਕੁਝ ਲੈ ਚੱਲੇ ਵੇ ਤੇਰਾ ਆਖਿਆ ਕਦੇ ਨਾ ਮੋੜਦੀ ਸਾਂ ਉਹ ਸਮੇਂ ਬਾਬਲ ਕਿੱਥੇ ਗਏ ਚੱਲੇ ਵੇ ਜਿਹਦੇ ਨਾਲ ਖਿਆਲ ਦੇ ਪਾਲਦਾ ਸਾਂ ਖਾਨੇ ਸਭ ਅਮੀਰ ਦੇ ਢਹਿ ਚੱਲੇ ਵੇ ਤੇਰੀ ਛਾਂ ਥੱਲੇ ਬਾਬਲ ਰੁੱਖ ਵਾਂਗੂ ਘੜੀ ਵਾਂਗ ਮੁਸਾਫਰਾਂ ਰਹਿ ਚੱਲੇ ਵੇ ਅਸਾਂ ਪਰਤ ਕੇ ਆਵਣਾ ਫੇਰ ਨਹੀਂ ਹੋ ਇਹ ਰੂਹ ਆਉਂਦਾ ਪਿਆ ਅਸਾਂ ਪਰਤ ਕੇ ਆਵਣਾ ਫੇਰ ਨਹੀਂ ਹੋ ਕੁਝ ਰੋਜ਼ ਤੇਰੇ ਘਰ ਰਹਿ ਚੱਲੇ ਵੇ ਤੁਰ ਚੱਲੀਆਂ ਇਸ ਪਰਿਵਾਰ ਵਿੱਚੋਂ ਪਿੱਛੇ ਗਮਾਂ ਦੇ ਜਾਲ ਵਿਛਾ ਚੱਲੇ ਵੇ ਕੂੜ ਦੁਨੀਆਂ ਦੇ ਕੂੜ ਸੰਸਾਰ ਸਾਰਾ ਬਸ ਸ਼ਾਹ ਹੋਰੀ ਸੱਚ ਕਹਿ ਚੱਲੇ ਵੇ ਵਾਹ ਵਾਹ ਲੋਕਾਂ ਨੇ ਡੋਲੀ ਚੜ੍ਹਦੀਆਂ ਮਾਰੀਆਂ ਇਹ ਚੱਕਾ ਉਹ ਨਾਂ ਰੱਖਿਆ ਹੀਰ ਦਾ ਇਹ ਜਾਨ ਆਉਂਦੀ ਹੈ ਭਾਈ ਸਾਡੇ ਆਉਂਦੀ ਹੈ ਭਾਈ ਮੈਨੂੰ ਰੱਖ ਲਿਆ ਤੁਹਾਡੇ ਜਦਾਲੇ ਵਾਲੇ ਜੇ ਘੁੰਮਣ ਤੁਹਾਡੇ ਜਿਹੜੇ ਘੁੰਮਣ ਜਦਾਲੇ ਵਾਲੇ ਸ਼ੇਰੋ ਸ਼ਾਇਰੀ ਬਹੁਤ ਕਰਦੇ ਸਨ ਜਿਹੜੇ ਘੁੰਮਣ ਜਦਾਲੇ ਦੇ ਹਨ ਸ਼ੇਰ ਬੜੇ ਸੁਣਾਉਂਦੇ ਹਨ ਜਿਵੇਂ ਬਹਾਦਰ ਸੀ ਬਹਾਦਰ ਬੜਾ ਸੁਣਾਉਂਦਾ ਸੀ ਉਦੋਂ ਰਵਾਜ਼ ਸੀ ਅੱਛਾ ਹੁਣ ਕਿਸੇ ਮੁੰਡੇ ਨੂੰ ਯਾਦ ਉਹਨੂੰ ਰਵਾਜ਼ ਸੀ ਹਰ ਆਦਮੀ ਸ਼ੇਰ ਨਾਲ ਲੁਹਾਵਾਣੇ ਰਾਜ ਸ਼ੇਰ ਬੋਲੀ ਜਾਣੇ ਹੁਣ ਸ਼ੇਰ ਦਾ ਕਿਸੇ ਨੂੰ ਪਤਾ ਹੀ ਨਹੀਂ ਸ਼ੇਰ ਕੀ ਚੀਜ਼ ਹੈ ਆਪਾਂ ਨੂੰ ਪਤਾ ਨੀ ਜੇ ਸ਼ੇਰਾਂ ਦੀ ਵੀ ਗਿਣਤੀ ਹੁੰਦੀ ਹੈ ਆਪਾਂ ਕਿਤਾਬ ਪਾਣੀ ਦਾ ਅਲਾਦਾ ਸੀ ਕਿਤਾਬ ਪਾਣੀ ਦਾ ਅਲਾਦਾ ਹਾਂਜੀ ਉਂਝ 300-400 ਸ਼ੇਰ ਉਂਝ ਹੀ ਆਉਂਦਾ ਸੀ ਅੱਛਾ ਉਹਦੇ ਫੱਲਾ ਤੇ ਮੌਲਾ ਮੇਰਾ ਜਿਹਦੀ ਕੁਦਰਤ ਤੇ ਖੇਲ ਨਿਆਰੇ ਪਿਛਲੀਆਂ ਸਫ਼ਾ ਲੇਟ ਹੀ ਜਾਂਦਾ ਅੱਗੇ ਨਵੀਆਂ ਭਿਓਰ ਖਿਲਾਰੇ ਆਸ਼ ਕਲਾ ਦੇ ਵਿਰਲੇ ਵਿਰਲੇ ਤੇ ਸ਼ਰ੍ਹਾਂ ਵਾਲੇ ਨੇ ਬਾਹਲੇ ਇਸ਼ਕ ਸ਼ਰ੍ਹਾਂ ਦਾ ਵੈਰ ਕਦੀਮੀ ਇਹ ਡੂੰਘੀਆਂ ਗੱਲਾਂ ਨੇ ਇਸ਼ਕ ਸ਼ਰ੍ਹਾਂ ਦਾ ਵੈਰ ਕਦੀਮੀ ਸ਼ਰ੍ਹਾਂ ਵਾਲੇ ਆਸ਼ਕ ਨੇ ਮਾਰੇ ਐਨ ਲਹੱਕ ਮਨਸੂਰ ਦੀ ਤੁਹਾਨੂੰ ਮੈਂ ਗੱਲ ਸੁਣਾਉਂਦਾ ਤੂੰ ਸੁਣਿਓ ਸਮਝਣ ਵਾਲੇ ਲੋਕ ਪਿਆਂ ਦੇ ਮਨਸੂਰ ਨੂੰ ਉਹ ਭੈਣ ਤੇਰੀ ਨਿੱਤ ਰਹਿੰਦੀ ਹੈ ਬਾਹਰੇ ਮਨਸੂਰ ਪਿਆਂ ਦਾ ਭੈਣ ਨੂੰ ਭੈਣ ਤੋਂ ਬਾਹਰ ਨਾ ਜਾਈ ਮਤ ਕੋਈ ਸ਼ਰ੍ਹਾਂ ਵਾਲਾ ਨੂੰ ਸੁਣ ਕੇ ਮਾਰੇ ਇਹ ਸ਼ਰ੍ਹਾਂ ਦੀ ਭੈਣ ਨੂੰ ਜਾਂ ਸ਼ਰ੍ਹਾਂ ਲੈ ਗਈ ਐਨ ਲਹੱਕ ਦੇ ਦਿਨ ਦਾ ਜਾਣਾ ਛੱਡ ਦਿੱਤਾ ਜਾਏ ਜੋ ਚੜ੍ਹਦੇ ਰਾਤ ਦੇ ਤਾਰੇ ਐਨ ਲਹੱਕ ਪਏ ਪਹਿਣ ਦੇ ਕੱਪੜੇ ਪੈ ਗਈ ਮਨਸੂਰ ਦੀ ਨਜ਼ਰੀ ਇੱਕ ਦਿਹਾੜੇ ਆਧਾ ਤੇਰਾ ਲਾਵਾਂਗਾ ਸਿਰ ਵਿੱਚ ਉਜਾੜ ਦੇ ਮੁੱਕ ਜਾਣਗੇ ਕੁੱਲ ਪੁਆੜੇ ਐਨ ਲਹੱਕ ਤੇ ਪਹਿਨ ਕੇ ਨਿਕਲ ਪਈ ਕੱਪੜੇ ਪਾ ਕੇ ਮਨਸੂਰ ਤੁਰ ਪਿਆ ਨਾਲੇ ਅੱਗੇ ਗਏ ਐਨ ਲੱਕ ਪਿੱਛੇ ਮਨਸੂਰ ਵਿੱਥ ਰੱਖ ਲਈ ਕਰੂ ਪੰਜੇ ਦੇ ਚਾਰੇ ਉਹ ਬਥੇਰੀਆਂ ਵਾਹੀ ਵਗ ਰਿਹਾ ਉਹਦੇ ਕੋਲ ਮਿਲਿਆ ਹੀ ਨਾ ਜਾਵੇ ਬਥੇਰਾ ਭੱਜਣ ਨੂੰ ਮਿਲਿਆ ਨਾ ਜਾਵੇ ਇੱਕ ਉਹਨੂੰ ਸ਼ੁੱਧ ਜਹਾਨ ਦੀ ਦਾਦਾ ਭੈਣ ਨੂੰ ਭਰਾ ਆਵਾਜ਼ ਨਾ ਮਾਰੇ ਐਨ ਲਹੱਕ ਤੇ ਲੰਘ ਗਈ ਗਾ ਮਨਸੂਰ ਖਲਾ ਰਿਹਾ ਬਾਹਰੇ ਉਹਦੇ ਲੈ ਗਈ ਹੁਜਰੇ ਪੀਰ ਲਈ ਜਨਾਬ ਦੇ ਜਿੱਥੇ ਬੈਠਾ ਆਪ ਨਬੀ ਯਾਰ ਬੈਠੇ ਨੇ ਚਾਰੇ ਉਹਨਾਂ ਚਵਾਂ ਦਾ ਨਾਮ ਹੈ ਜਾਣਨਾ ਤੁਸੀਂ ਸਮਝੋ ਸਮਝਣ ਵਾਲੇ ਅਬਰਾਹ ਬਕਰ ਉਮਰ ਖਦਾ ਅਸਮਾਨ ਗੰਦੀ ਚੌਥਾ ਆਪ ਨਬੀ ਜਲਦਾ ਮਾਰਦਾ ਹੱਕ ਦੇ ਨਾਰੇ ਅਰਸ਼ਾਂ 'ਤੇ ਉਤਰਿਆ ਖਾਣਾ ਆਪ ਹਜ਼ਾਰ ਸ਼ਰਾਬਾਂ ਤੋਂ ਧੂਰਾ
हक पे अपने हथी बतावे आंदा बचा गए करदा शेष आंदे अज सतवा करी न्यारे एक बार मुसाफर खड़ा जांदी उहदे हथ पकड़ावे एन हक ते बना लिया खाना पहला लावे आप नबी फिर चवा यारा दे लावे फल लिया खाना ते तुर पे पिछा नू अगे मंसूर पुठे हथ मंसूर नू फड़ावे आंद यार ला फड़ वे सूली जो गया नतरेंदा था नाले सूली तो उदो हो गई वह कीकू जर के रखता हूँ दिल पर अरशा की मेहर मना रहे वो तो एन लाके एन लाके पिया पकारे कारी आना पसरंग कराओ मत को भैन से भरा अश होर समझाए पसरंग कि आने लोग डह पे पत्थर के बच्चे मारे उस आर्डर दिता हर आदमी इन सत छोटे नहीं मारे हूँ शरा आ गई मगरों आया शेख शिमली वह यार सी आता मैं हूँ की करा यार है आता मगरों आया शेख शिमली फड़के फुल गुलाब का मारे आता मारे फुल गुलाब का शेख शिमलिया पासे उड गए नहीं चारे आता मैं तो मारिया फुल गुलाब का आ लोग डे ने पत्थर के बटिया वाले आता तू तो मेरे दिल का वहरम सा शेख शिमलिया आ लोग भैन मारन चारे काजी आंदा ने चार दे उत्ते सूली दे मत को भैन तो पलाश होर हो जाए चार दे उत्ते सूली दे सूली भी आने लख पई पकारे लाता थले बना ती चिखा चिखाई धर के काजी अपनी हथी लंबू लावे सादे बड़ी खदा दे आख्या वो लै जाए चूंडी भसम दी काजिया कम तेरे आवे उन्हें काफर करके साड़िया चिखा बुझ गई चिखा हो गई ठंडी काजी बाद चिखा दे आवे वो सारी डब्बी भर रही वो पग दे चुकावे भर ली डब्बी भसम दी भी पग दे चुकावे दूजी बन ली पंड भूरे दी वे दरिया दे सटावे दरिया दे के बंबूर तां आ गया दुआले गढ़ बगदाद दे आवे गढ़ बगदाद च होया अगों उठिया एक फकीर उठ के गोदली झाड़े दरिया से तुर गया अपने टिकाने हिंदू राम से कलमा नबी का मुसलमान मैनू कौन त्यावे ऊ काजी जाके उसने दिती वह डब्बी सह दी कुड़ी अपने ला कुड़ी अब धरी जना जनानियां नाच होंगी है वो ढक्कन खोल के तो इंज किया मंसूर वो कोखे पै गया फिर वो मंसूर वो लड़की वाल होया कुआरी वाल फिर मंसूर और नानी उन्हें बाहर छोटा है उस एक माछी सी वो सिरे बालन लैन गया तो निका जहा बच्चा पे आया वो लैन तो वह बच्चा कोई नहीं सी उन्होंने नहीं माछी ने सब लाभ ओदा नहीं देंदे ना ओद पिया पचावे वाह वा होया तो उस काजी के अगे फिर पढ़ने पिया वो मुंडा जो पांच साल का होया ना पांच जमाता पढ़ ली दस साल का हो गया पांच का तो पढ़ने पिया उदो उसने फिर सब कुछ दसिया काजी नू उस आख्या मैं पुत्र कह मंसूर नू तू मारे मैं वो वहां तेरी कुड़ी वाल नहीं मोया क्या नहीं सुटन काजी ने तो पता ही सी दह साल के बाद फिर मंसूर की कहानी खुली दस साल के बाद लोग मंसूर मर गया कुंदा ही कोई नहीं सी ये मंसूर ने आप ही गल तैयार की थी। बहुत सोना अच्छा ये दसो वेला वो चंगा सी हूं चंगा है वेला कहते ने वो चंगा इसे होंदा चंगा जी खुशहाली तो वेखिए अमीर तो वालों तो हूं चंगा तो उंज चाहिए वो चंगा वो चंगा सी वो चंगा सी लोगों च इनिया क्रूरता ने सन बेईमानिया नहीं सन अंग्रेजा का राज चंगा सी लोग सियाने हो गए हूँ अंग्रेजा का राज चंगा सी कहते अंग्रेजा का राज चंगा सी लोग आते असि इन्होंने थले हाँ उंज उन्होंने असूल चंगे हैं अभी तो पूरे बेईमान हाँ उन्होंने राज किया नेत्र के साढ़े जन्ने हैं पिछले ये माँ ही आवे लड़ लड़ मर गए अंग्रेजा ने नहर कड़िया पिंड चो लैं कड़िया ये तो मर के लड़के ही इन्हें देश का कख नहीं किया वी नहर पाकिस्तान च मुल्तान मुल्क बार और सारी बात हो नहर कड़िया सड़क कड़िया पूरी हिंदुस्तान के वीडी सड़क कभी इन्हें की किया अंग्रेजा का कम से पहला की सी
ਇੱਥੇ ਇੱਕ ਰਾਜਾ ਉਹਨੂੰ ਜੁੱਟੀਆਂ ਮਾਰੀਆਂ, ਉਹ ਅਗਲੇ ਰਾਜੇ ਨੂੰ ਜਾ ਪਏ ਉਹਨੂੰ ਮਾਰੀਆਂ, ਅਗਲਾ ਲੈ ਗਏ। ਪਹਿਲਾ ਰਾਜ ਏਦਾਂ ਸੀ। ਫਿਰ ਲੋਕ ਆਉਂਦੇ ਨੇ 33 ਕਰੋੜ ਦੇਵਤਾ ਹਿੰਦੁਸਤਾਨ 'ਚ ਇੱਥੇ ਆਉਂਦੇ ਹਨ। ਹਾਂਜੀ, ਦੇਵਤਾ ਨਹੀਂ ਸੀ, ਅਰਬ ਦੇਸ਼ ਵੱਲ ਮੁਸਲਮਾਨਾਂ ਵੱਲ ਉਸ ਇੱਕ ਸੂਬਾ ਸੀ। ਅੱਛਾ, ਮੁਸਲਮਾਨ ਸਾਹਿਬ ਲਾ ਲਓ, ਸਾਡਾ ਇੱਕ ਇਲਾਕਾ ਸੀ। ਉੱਥੇ ਬੰਦੇ ਨੂੰ ਆਦਮੀ ਨਹੀਂ ਹਟਾਉਂਦੇ, ਦੇਵਤਾ ਉਹਨੂੰ ਦੇਵਤਾ ਆਉਂਦੇ ਹਨ। ਅਸੀਂ ਆਉਂਦੇ ਹਾਂ ਉੱਥੇ, ਜੇ ਕਿਸੇ ਜਾਣਾ ਨਾ ਕੰਮ 'ਤੇ, ਕਿੰਨੇ ਦੇਵਤੇ ਚਾਹੀਦੇ ਨੇ? ਜਾਈਏ ਜਾਣਾ ਬਾਈ, ਕਿੰਨੇ ਦੇਵਤੇ ਚਾਹੀਦੇ ਨੇ? ਮਜ਼ਦੂਰ ਚਾਹੀਦੇ, ਕਿੰਨੇ ਦੇਵਤੇ ਚਾਹੀਦੇ ਨੇ? ਅਸੀਂ ਆਉਂਦੇ, ਕਿੰਨੇ ਆਦਮੀ ਚਾਹੀਦੇ ਨੇ? ਉਹ ਲੋਕ ਦੁਨੀਆਂ ਨੇ, ਉਹ ਮੁਸਲਮਾਨ ਜਿਹੜੇ ਹਨ, ਉਹਨਾਂ ਫਿਰ ਉਹਨੂੰ ਕੱਢਿਆ ਉੱਥੋਂ, ਉਹ ਸੂਬੇ ਨੂੰ। ਅੱਛਾ, ਉਹ 33 ਕਰੋੜ ਦੀ ਆਬਾਦੀ ਸੀ, ਉਹ ਸਾਰੇ ਦੇਵਤੇ ਸਨ, ਆਦਮੀ ਤਾਂ ਆਉਂਦਾ ਕੋਈ ਨਹੀਂ ਸੀ। ਉਹ ਮੱਕੇ ਮਦੀਨੇ ਫਿਰ ਉਹ ਦੇਵਤਾ 33 ਕਰੋੜ ਹੋਏ, ਉਹਦੀ ਉਹਨਾਂ ਦੀ ਔਲਾਦ ਅਸੀਂ ਹਾਂ। ਅੱਛਾ, ਜੇ ਤੁਹਾਨੂੰ ਸਬੱਬ ਬਣੇ ਵੀ ਜਾਣਾ ਜੁਧਾਲੇ ਪਿੰਡ, ਤੇ ਪਿੰਡ ਪਹੁੰਚ ਜਾਓਗੇ? ਜੁਧਾਲੇ ਕਹਿੰਦੇ ਪਹੁੰਚ ਜਾਓਗੇ ਪਿੰਡ, ਜੇ ਜਾਣਾ ਪਏ ਤੇ, ਜੇ ਤੁਹਾਨੂੰ ਲੈ ਜਾਈਏ ਉੱਥੇ ਤੁਰ ਕੇ ਸਾਈਕਲ ਤੇ, ਗੱਡੀ ਤੇ ਲੈ ਜਾਈਏ, ਗੱਡੀ ਤੇ ਬਾਹਰ ਛੱਡ ਦਈਏ ਪਸੂਰ ਜਾ ਕੇ, ਪਿੰਡ ਪਹੁੰਚ ਜਾਓਗੇ? ਤੁਹਾਨੂੰ ਜੇ ਪਿੰਡ ਦੇ ਲਾਗੇ ਛੱਡ ਦਈਏ, ਤੁਸੀਂ ਆਪਣੇ ਘਰ ਪੁੱਜੋਗੇ, ਘਰ ਲੱਭ ਲੋਗੇ। ਰਾਵੀ ਤੱਕ ਤੇ ਮੈਨੂੰ ਉਂਝ ਹੀ ਰਾਹ ਆਉਂਦੇ ਨੇ। ਅੱਛਾ, ਪਰਾਂ ਦੇ ਤੇ ਮੈਨੂੰ ਖੜਨਾ ਕਿਸੇ, ਮੈਂ ਪਿੰਡਾਂ ਦੇ ਰਾਹ ਆਉਂਦੇ ਨੇ, ਕਹਿੰਦੇ ਨੇ ਪਿੰਡ ਦੀ ਪਛਾਣ। ਜੇ ਰਾਵੀ ਪਾਰ ਟਪਾ ਦਈਏ ਘਰ ਪਹੁੰਚ ਜਾਓਗੇ ਆਪਣੇ? ਰਾਵੀ ਪਾਰ ਕਹਿੰਦੇ ਟਪਾ ਦਈਏ, ਤੁਸੀਂ ਫੋਟੋ ਵਿਖਾ ਦਿਓ, ਮੈਂ ਦੱਸ ਦਿਆਂਗਾ। ਅੱਛਾ, ਤੁਹਾਨੂੰ ਦੱਸਿਆ ਨਾ, ਕੋਈ ਬੰਦਾ ਸਹਾਈ ਹੋਵੇ, ਰਾਹੀ ਦਿਲਾ ਹੋਵੇ, ਕੋਈ ਹੋਵੇ 90 ਸਾਲ ਤੋਂ 95 ਸਾਲ, ਉਹਦਾ ਮੇਰੇ ਕੇ ਨਾਂ ਲਵੋ, ਉਹਦੇ ਪਿਓ ਦਾ ਨਾਂ ਲਵੋ, ਉਹਦਾ ਨਾਂ ਦੱਸੋ, ਮੈਂ ਤੁਹਾਨੂੰ ਦੱਸ ਦਿਆਂਗਾ। ਭਾਵੇਂ ਕਿੱਡਾ ਵੱਡਾ ਪਿੰਡ ਸੀ, ਮੈਂ ਹਰ ਘਰ ਦਾ ਦੱਸ ਸਕਦਾ। ਮੈਨੂੰ ਪਤਾ ਫਲਾਣੇ ਬੰਦੇ ਨੂੰ ਆਇਆ ਸੀ, ਉਹ ਮੇਰਾ ਵਾਕਫ ਤਾਂ ਹੀ ਨਾ ਆਇਆ, ਉਦੋਂ ਪਿੱਛੋਂ ਮੇਰਾ ਵਾਕਫ। ਅੱਛਾ, ਪਿੰਡ ਵਾਲਿਆਂ ਨੂੰ ਲਾਸਟ ਸੁਨੇਹਾ ਦੇ ਦਿਓ ਕੋਈ, ਪਿੰਡ ਵਾਲਿਆਂ ਨੂੰ ਲਾਸਟ ਕਹਿੰਦੇ ਸੁਨੇਹਾ ਦਿਓ ਕੋਈ, ਪਿੰਡ ਵਾਲੇ ਆਪਣੇ ਪਿੰਡ ਵਾਲੇ ਸੁਨੇਹਾ ਦਿਓ, ਪਿੰਡ ਵਾਲੇ ਲਾਸਟ ਸੁਨੇਹਾ ਦਿਓ, ਆਪਣਾ ਸੁਨੇਹਾ ਲਾਸਟ ਕਰ ਦੇ, ਸੁਨੇਹਾ ਦਿਓ ਆਪਣਾ, ਪਿੰਡ ਵਾਲਿਆਂ ਨੂੰ ਸੁਨੇਹਾ ਦਿਓ ਕੋਈ ਆਪਣਾ। ਇਹਦਾ ਅਖੀਰ ਤੇ ਆਪਾਂ ਸੁਨੇਹਾ ਨਹੀਂ ਦਿੰਦੇ, ਉਹਨਾਂ ਦਾ ਸੁਨੇਹਾ ਦੱਸ ਦਿਓ ਬਾਈ, ਅਸੀਂ ਆਹ ਕੋਈ ਦੂਜਾ ਕਰਨ ਦੇ ਆਪਾਂ ਇੱਥੇ, ਪਿੰਡ ਵਾਲਿਆਂ ਨੂੰ ਸੁਨੇਹਾ ਆਪਣਾ, ਪਿੰਡ ਵਾਲਿਆਂ ਨੂੰ ਕੋਈ ਸੁਨੇਹਾ ਦੇ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ। ਪਿੰਡ ਵਾਲਿਆ ਜੇ ਕੋਈ ਜਿਉਂਦੇ ਨੇ ਉਹਨਾਂ ਨੂੰ ਸਾਡੀ ਸਤਿ ਸ਼੍ਰੀ ਅਕਾਲ ਹੈ, ਠੀਕ ਹੈ। ਜੇ ਕੋਈ ਜਿਉਂਦਾ ਰਹੇਗਾ ਤਾਂ ਉਹਦਾ ਵੀ, ਉਹਨੂੰ ਵੀ ਉਹ ਸੁਣ ਕੇ ਉਹ ਸਾਖਣਾ, ਉਹਨੂੰ ਪਤਾ ਨਹੀਂ ਕੋਈ ਦੱਸੇਗਾ ਵੀ ਫਲਾਣੇ ਦਾ ਮੁੰਡਾ ਸੀ ਫਲਾਣਾ ਹੀ, ਉਹ ਵੀ ਕਿਸੇ ਨੂੰ ਯਾਦ। ਇਹਦੇ ਵੱਡੇ ਪਿੰਡ 'ਚੋਂ 5-4 ਬੰਦੇ ਹੋਣੇ ਨੇ ਜਿਹੜੇ ਮੰਜੀ 'ਤੇ ਪਏ ਹੋਣੇ ਨੇ, ਹੋ ਸਕਦਾ ਲੱਭ ਜਾਏ ਕੋਈ ਮੰਜੀ 'ਤੇ ਪਿਆ ਕੋਈ 90 ਸਾਲ ਦਾ। ਚੰਗਾ, ਬੱਲੇ ਤੇਰੇ।